वड्डी खबर तरन तारण तो सामने आ रही है क्योंकि ट्रिपल मर्डर की वारदात को अंजाम दिता है। पति पत्नी सने भरजाई का कतल किया गया, तेजधार हथियारों के नाल वड्या गया। तो दसिया जा रहा है कि उन्होंने देहां वख-वख कमर हाथ पैर बनिया मिलिया ने। उस तो बाद पुलिस अधिकारी भी मौके पर पहुंचे हुए हैं, सारे मामले की जांच कर रहे हैं। पुलिस अधिकारियों के वालों जानकारी दिंदिया दसिया गया कि इस मामले का शक घर के ही नौकर के उपर जा रहा है, जो कि घर तो फरार दसिया जा रहा है। दसिया जा रहा है जब वारदात होंगी है तो उस तो बाद नौकर फरार हो जाता है। उस तो बाद हुण पुलिस को शक उस नौकर के उपर जा रहा है। पुलिस अधिकारियों का कहना है कि वह हुण इस मामले की जांच कर रहे हैं, जल्द ही इस मामले के विच बनदी कार्रवाई की जाएगी। उत्थे दस दी कि पुलिस अधिकारियों के वालों एवं जानकारी दी गई है कि घर के अलमारियों के ताले खुले हुए ने, लॉकर टुटे हुए ने, उन्होंने लुट की नीत नाल की गई है, वारदात लग रही है। दस दी कि पुलिस अधिकारियों के वालों मुढ़ली जांच के विच दसिया जा रहा है कि लुट की नीत नाल कतल किया गया, पर पुलिस अधिकारियों का कहना है कि सारे मामले की जांच की जा रही है, जल्द ही इस मामले के विच खुलासे हो सकते हैं कि किसके वालों कतल की वारदात को अंजाम दिता, क्यों उसके वालों कतल किया गया। सारे मामले की जांच पुलिस अधिकारी कर रहे हैं। दस दी कि मृतकों की पछाण पति का नाम इकबाल सिंह दसिया जा रहा है, पत्नी का नाम लखविंदर कौर है, तो उत्थे ही भरजाई का नाम सीता कौर दसिया जा रहा है। दस दी कि इस घटना तो बाद इलाके दे विच भी सहम का माहौल बनिया हुआ है, क्योंकि ट्रिपल मर्डर होया उस तो बाद इलाके दे विच सहम का माहौल है। दस दी कि पुलिस अधिकारी मौके पर पहुंचे हुए हैं, सारे मामले की जांच की जा रही है। दस दी कि पुलिस अधिकारियों शक करते ही नौकर के उपर है, तो दसिया जा रहा है नौकर घर तो इस समय फरार है। उत्थे दस दी कि पुलिस अधिकारियों का कहना है जल्द ही इस मामले के विच बनदी कार्रवाई की जाएगी, आले दुआले सीसीटीवी खंगाले जाएंगे, तो जल्द ही इस मामले के विच आरोपी काबू किया जाएगा। मेरे सौदा साहब जी की गल की कहानी मरी, पता लगा कुछ कहानी का? अजे तक कोई पता नहीं लगा जी। किवें पता लगा तुहानू? कानूं मैं जी जिस तरह मैं उन्होंने भाजी उन्होंने दस के हटिया वा कि सवेरे मैं रोज डेली की तरह इतना आना। यह मेरा एक परिवार सीगा जी, ठीक है जी, मैंने 14 साल हो गए इतने मैरिज हुई नूं। ਤੇ ਇਹ ਮੇਰਾ ਇੱਕ ਪਰਿਵਾਰ ਸੀਗਾ, ਮੈਂ ਸਭਰਾ ਪਿੰਡ ਆ ਮੇਰਾ 5-6 ਕਿਲੋਮੀਟਰ ਤੋਂ। ਪਿਛਲੀ ਵਾਰ ਇੱਕ ਨਵੀਂ ਮੱਝ ਹੁਣ ਸੂਈ ਆ ਨਾ, ਉਹ ਮੇਰੇ ਹੱਥ ਤੇ ਆ, ਉਹ ਕਿਸੇ ਤੋਂ ਮਿਲਦੀ ਨਹੀਂ। ਅੱਗੇ ਇੱਥੇ ਪਰਿਵਾਰ ਦੇ ਨਾਲ ਇੱਕ ਭਈਆ ਰਹਿੰਦਾ ਸੀਗਾ ਵੀ 25 ਸਾਲ ਤੋਂ ਪਹਿਲਾਂ, ਭਈਏ ਦਾ ਪਰਿਵਾਰ ਸੀ ਜਿਹੜਾ ਉਹ ਮੱਝਾਂ ਚੋ ਲੈਂਦਾ ਸੀ। ਉਹਨੂੰ 6 ਮਹੀਨੇ ਤੋਂ ਪਹਿਲਾਂ ਉਹ ਇੱਥੋਂ ਗਏ ਹੋਏ ਆ, ਤੇ ਉਹਨੂੰ ਮੱਝ ਜਿਹੜੀ ਆ ਨਾ ਉਹ ਕਿਸੇ ਤੋਂ ਮਿਲਦੀ ਨਹੀਂ। ਤੁਹਾਨੂੰ ਕਿਵੇਂ ਪਤਾ ਲੱਗਾ? ਇਹ ਬਜ਼ੁਰਗ ਆ ਤੇ ਮੈਂ ਡੇਲੀ ਦੀ ਤਰ੍ਹਾਂ ਜੀ ਸ਼ਾਮ ਨੂੰ ਵੀ ਤੇ ਸਵੇਰੇ ਵੀ ਇੱਥੇ ਆਉਣਾ ਵਾ। ਮੈਂ ਸਵੇਰੇ ਕਰੀਬ 6:45 ਵਜੇ ਜਦੋਂ ਇੱਥੇ ਆਇਆ ਵਾ ਮੱਝ ਚੋਣ, ਠੀਕ ਆ, ਮੱਝ ਚੋਣੇ ਆਇਆ ਮੈਂ ਘਰੋਂ, ਮੱਝ ਚੋਣ ਆਇਆ ਤੇ ਉਦੋਂ ਸਰ ਜਦੋਂ ਆ ਕੇ ਕਰੀਬ ਮੈਂ 6:45 ਵਜੇ ਆ ਕੇ ਦਰਵਾਜ਼ਾ ਖੋਲਿਆ ਵਾ, ਤੇ ਦਰਵਾਜ਼ਾ ਖੋਲਿਆ ਤੇ ਅੰਦਰ ਖਲਾਰਾ ਪਿਆ ਹੋਇਆ ਤੇ ਮੰਮੀ ਬੈੱਡ ਦੇ ਪਏ ਹੋਏ ਆ। ਮੈਂ ਮੰਮੀ ਨੂੰ ਇੱਕੋ ਆਵਾਜ਼ ਮਾਰੀ ਆ, ਮੰਮਾ ਉੱਠੇ ਨਹੀਂ, ਤੇ ਮੈਂ ਹੋਰ ਕੁਛ ਨਹੀਂ ਵੇਖਿਆ ਜੀ। ਮੈਂ ਭੱਜ ਗਿਆ ਬਾਹਰ ਨੂੰ ਤੇ ਲਾਗੇ ਵਾਲੇ ਬਹਿਕ ਵਾਲਿਆਂ ਨੂੰ ਜਾ ਕੇ ਉਠਾਇਆ ਵਾ, ਉਹਨਾਂ ਨੂੰ ਉਠਾ ਕੇ ਸਾਰੇ ਜੀਆਂ ਨੂੰ ਲੈ ਕੇ ਆਇਆ ਵਾ, ਤੇ ਜਦੋਂ ਆ ਕੇ ਦੇਖਿਆ ਵਾ ਤੇ ਸਾਰਿਆਂ ਦੀ ਡੈਡ ਬੋਡੀਆਂ ਪਈਆਂ ਹੋਈਆਂ ਵਾ ਅੰਦਰ। ਕਿੰਨੇ ਕਤਲ ਹੋਏ ਆ? 3 ਕਤਲ ਹੋਏ ਆ ਜੀ। ਇੱਕ ਤੁਹਾਡੇ ਸਹੁਰਾ ਸਾਹਿਬ ਆ, ਸਾਰੇ ਮੇਰੇ ਸਹੁਰਾ ਸਾਹਿਬ ਜੀ, ਇੱਕ ਮੇਰੀ ਸੱਸ ਮਾਂ ਜੀ, ਇੱਕ ਮੇਰੇ ਘਰਦਿਆਂ ਦੀ ਚਾਚੀ ਜੀ। ਤੇ ਕੋਈ ਲੁੱਟ ਖੋ ਵੀ ਹੋਈ ਕਰੇ ਸਮਾਨ ਸਮੂਨ ਦੀ? ਕੋਈ ਲੁੱਟ ਖੋ ਤੇ ਅਜੇ ਤੱਕ ਅਸੀਂ ਕੁਝ ਵੇਖਿਆ ਹੀ ਨਹੀਂ ਆ ਵੀ ਸਾਡਾ ਕੁਝ ਹੈਗਾ ਵੀ ਆ ਕਿ ਨਹੀਂ। ਜਿਹੜਾ ਠੀਕ ਆ ਖਲਾਰਾ ਪਿਆ ਹੋਇਆ ਤੇ ਕਿਸੇ ਸਾਨੂੰ ਟੱਚ ਨਹੀਂ ਕਰਨ ਦਿੱਤਾ। ਪੁਲਿਸ ਮੌਕੇ ਤੇ ਆਈ ਹੈ? ਪੁਲਿਸ ਮੌਕੇ ਤੇ ਆ ਗਈ ਆ ਜੀ। ਜਿਹੜਾ 20 ਮਿੰਟ ਦੇ ਵਿੱਚ ਪੁਲਿਸ ਆ ਗਈ ਇੱਥੇ, ਐਸਐਚਓ ਸਾਹਿਬ ਆਪ ਆਏ ਆ, ਉਹਨਾਂ ਨੇ ਆ ਕੇ ਸਾਰਾ ਕੁਝ ਆਪਣੇ ਦੇ ਕੇ ਹੇਠੇ ਕਰ ਲਿਆ ਵਾ। ਸਾਨੂੰ ਉਹਨਾਂ ਨੇ ਟੱਚ ਨਹੀਂ ਕਰਨ ਦਿੱਤਾ, ਨਾ ਉਹਨਾਂ ਨੇ ਸਾਨੂੰ ਅੰਦਰ ਹੀ ਵੜਨ ਦਿੱਤਾ। ਭਈਆ ਹੈਗਾ ਕਰੇ ਕੇ ਫਰਾਰ? ਭਈਆ ਨਹੀਂ ਅੱਜ ਤੱਕ ਸਾਨੂੰ ਲੱਭਿਆ ਨਹੀਂ ਜੀ। ਭਈਆ ਅੱਜ ਤੱਕ ਫਰਾਰ ਆ ਜੀ, ਉਹਦਾ ਫੋਨ ਬੰਦ ਆ, ਠੀਕ ਹੈ। ਬਾਕੀ ਸ਼ੱਕ ਕੀਤਾ ਜਾ ਸਕਦਾ ਵੀ ਉਹਨਾਂ ਦੇ ਵਾਰਦਾਤ ਦਿੱਤੀ ਕੀਤੀ ਹੋਈ ਹੋਵੇ? ਕੁਝ ਕਹਿ ਨਹੀਂ ਸਕਦੇ ਸਰ ਆਪਾਂ, ਠੀਕ ਹੈ ਜੀ। ਦੇਖੋ ਇੱਕ ਬੰਦੇ ਦਾ ਕੰਮ ਤੇ ਨਹੀਂ ਹਨਾ, ਇਹ ਤੇ ਆਪਾਂ ਨੂੰ ਵੀ ਪਤਾ ਜੀ। ਇਹਨਾਂ ਬੰਨਿਆ ਬੰਨਿਆ ਗਿਆ ਇਹਨਾਂ ਨੂੰ? ਇਹਨਾਂ ਨੂੰ ਲੱਤਾਂ ਬਾਹਾਂ ਸਾਰਿਆਂ ਦੀਆਂ ਵਧੀਆਂ ਆਈਆਂ ਜੀ। ਸਹੁਰਾ ਸਾਹਿਬ ਦੀਆਂ ਵੀ ਵਧੀਆਂ ਆਈਆਂ, ਮਾਤਾ ਦੀਆਂ ਵੀ ਵਧੀਆਂ ਆਈਆਂ, ਬਾਹਾਂ ਪਿੱਛੇ ਮੂੰਹ ਵੀ ਵਧੇ ਹੋਏ ਆ, ਆਹ ਦੇ ਕੇ ਮਾਰਿਆ ਗਿਆ। ਸਾਡਾ ਜੀ ਭਰਾ ਹੈ ਛੋਟਾ। ਤੇ ਕੀ ਹੋਇਆ, ਕੀ ਹੈ ਜੀ ਇਹ? ਜੀ ਹੋਇਆ, ਬੰਦੇ ਰਾਤ ਆਏ ਉਹ, ਪਹਿਲਾਂ ਤਾਂ ਜਨਾਨੀਆਂ ਮਾਰ ਗਏ ਆ ਸਾਡੀਆਂ ਭਰਜਾਈਆਂ ਦੋਵੇਂ, ਮੁੜ ਕੇ ਉਹਨਾਂ ਚੁੱਕ ਕੇ ਇਕਬਾਲ ਸਿੰਘ ਨੂੰ ਉੱਧਰ ਲੈ ਉੱਧਰ ਜਾ ਕੇ ਮਾਰਿਆ। ਹਥਿਆਰ ਵੀ ਲੈ ਗਏ, ਸੋਨਾ ਵੀ ਲੈ ਗਏ ਆ, ਜੋ ਸ਼ਾਇਦ ਨਿੱਕੀ ਨਿੱਕੀ ਸਾਰੀ ਲੈ ਗਏ ਲੋਕ। ਪ੍ਰਾਹੁਣਾ ਵੀ ਸਭਰਾਵਾਂ ਤੋਂ ਆਇਆ, ਮੈਂ ਚੋਣ, ਉਹਨੇ ਆਣ ਕੇ ਦੱਸਿਆ ਵੀ ਭਾਪੇ ਨੀ ਤੇ ਮਾਰ ਘੱਤੇ ਆ ਬੱਚੇ। ਪੁਲਿਸ ਕਹਿੰਦੇ ਭਈਆ ਵੀ ਇੱਕ ਤੁਹਾਡਾ ਗੈਪ ਆ? ਉਹ ਭਈਆ ਵੀ ਜੀ ਗਿਆ, ਉਹਨਾਂ ਉਹ ਲੈ ਗਏ ਬੰਦੇ ਚੋਣ ਮਾਰਨ ਵਾਲੇ, ਉਹਨਾਂ ਚੁੱਕਿਆ। ਹੁਣ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ? ਮੰਗ ਇਨਸਾਫ ਦਿਓ ਸਾਨੂੰ, ਲੱਭ ਕੇ ਦਿਓ ਬੰਦੇ, ਇਨਸਾਫ ਸਾਡੀ ਹੋਣੀ ਚਾਹੀਦੀ ਆ। ਇਹ ਮਾਮਲਾ ਲੁੱਟ ਖੋਹ ਦਾ ਹੀ ਹੈ ਜੀ?
ਵੇਖੋ ਜੀ ਭਾਵੇਂ ਪਾਰਟੀ ਦੇ ਕੋਲ ਨਿਕਲਣਾ ਹੈ ਤੇ ਇਸ ਵੇਲੇ ਤੇ ਲੁੱਟ ਖੋਹ ਦਈ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੁਣ ਵੇਖੋ ਜੀ ਸਾਨੂੰ ਕੀ ਪਤਾ ਭੋੜਿਆ ਬੰਦਿਆਂ ਦਾ ਨਹੀਂ ਜੀ ਇਹ ਜਿਹੜੇ ਜਿਨ੍ਹਾਂ ਦੀ ਵਿਅਕਤੀ ਦੀ ਡੈਥ ਹੋਈ ਹੈ ਸਰਪੰਚ ਸਾਬਕਾ ਸਰਪੰਚ ਸੀ ਸਾਬਕਾ ਜੀ ਕਿਹੜੀ ਪਾਰਟੀ ਵੱਲੋਂ ਪਾਰਟੀ ਇਹ ਗੱਲ ਹੀ ਨਾ ਆ ਬਸ ਕਰੋਨਾ ਰਹੇ ਆ ਠੀਕ